Hello students, how are you? ਅੱਜ ਅਸੀਂ ਕਰਨ ਜਾ ਰਹੇ ਹਾਂ ਲੈਸਨ 6th Changes around us. ਕਿ ਸਾਡੇ ਆਲੇ ਦੁਆਲੇ ਦੇ ਜਿਹੜੇ ਪਰਿਵਰਤਨ ਹੁੰਦੇ ਹਨ ਉਹ ਕਿਹੜੇ-ਕਿਹੜੇ ਹਨ ਉਹਨਾਂ ਬਾਰੇ ਅੱਜ ਅਸੀਂ ਜਾਣਾਂਗੇ ਇਸ ਲੈਸਨ ਦੇ ਵਿੱਚ। Let's start. Change is law of nature. Without change, life is not possible on the earth. Every day a lot of changes occur in our surroundings. For example, change of day and night, setting of curd from milk, moving bus changes its position with time. ਪਰਿਵਰਤਨ ਕੁਦਰਤ ਦਾ ਨਿਯਮ ਹੈ। ਪਰਿਵਰਤਨ ਤੋਂ ਬਿਨਾਂ ਧਰਤੀ ਤੇ ਜੀਵਨ ਸੰਭਵ ਨਹੀਂ। ਸਾਡੇ ਆਲੇ ਦੁਆਲੇ ਹਰ ਰੋਜ਼ ਕਈ ਤਰ੍ਹਾਂ ਦੇ ਬਦਲਾਅ ਆਉਂਦੇ ਹਨ, ਜਿਵੇਂ ਰਾਤ ਤੋਂ ਬਾਅਦ ਦਿਨ ਦਾ ਚੜ੍ਹਨਾ, ਦੁੱਧ ਤੋਂ ਦਹੀਂ ਦਾ ਬਣਨਾ, ਚਲਦੀ ਹੋਈ ਬੱਸ ਦੁਆਰਾ ਸਮੇਂ ਦੇ ਨਾਲ ਆਪਣੀ ਸਥਿਤੀ ਦਾ ਬਦਲਣਾ ਆਦਿ। Let us define change. It is an act by which a thing becomes different from its previous one. For example, a child becomes man with the passage of time. If you plant a tree on your birthday, you will find the tree changes its size on your next birthdays. ਆਓ ਸਮਝੀਏ ਪਰਿਵਰਤਨ ਕੀ ਹੈ। ਪਰਿਵਰਤਨ ਕਿਸੇ ਪਦਾਰਥ ਦੇ ਮੂਲ ਅਵਸਥਾ ਤੋਂ ਅਲੱਗ ਅਵਸਥਾ ਵਿੱਚ ਬਦਲਾਵ ਨੂੰ ਕਹਿੰਦੇ ਹਨ। ਸਮੇਂ ਦੇ ਨਾਲ ਬਚਪਨ ਤੋਂ ਪ੍ਰੌੜ ਅਵਸਥਾ ਵਿੱਚ ਬਦਲਾਵ ਪਰਿਵਰਤਨ ਦੀ ਆਮ ਉਦਾਹਰਣ ਹੈ। ਜੇਕਰ ਤੁਸੀਂ ਆਪਣੇ ਜਨਮ ਦਿਨ ਤੇ ਇੱਕ ਰੁੱਖ ਲਗਾਉਂਦੇ ਹੋ, ਤੁਸੀਂ ਵੇਖੋਗੇ ਅਗਲੇ ਜਨਮ ਦਿਨ ਤੇ ਉਸ ਰੁੱਖ ਦੇ ਆਕਾਰ ਵਿੱਚ ਤਬਦੀਲੀ ਆ ਜਾਏਗੀ। Some changes are naturally occurring and never ending. These are natural changes. Whereas some changes occur due to efforts of human beings and are called man-made changes. For example, melting of snow is a natural change. Similarly, falling of leaves from tree is also a natural change. Whereas preparing chapatis from wheat flour is a man-made change. ਕੁਝ ਪਰਿਵਰਤਨ ਕੁਦਰਤੀ ਅਤੇ ਕਦੇ ਨਾ ਖਤਮ ਹੋਣ ਵਾਲੇ ਹੁੰਦੇ ਹਨ, ਜਦੋਂ ਕਿ ਕੁਝ ਪਰਿਵਰਤਨ ਮਨੁੱਖ ਦੀਆਂ ਕੋਸ਼ਿਸ਼ਾਂ ਦੇ ਨਤੀਜੇ ਵਜੋਂ ਹੁੰਦੇ ਹਨ। ਇਹ ਮਨੁੱਖ ਦੁਆਰਾ ਕੀਤੇ ਪਰਿਵਰਤਨ ਅਖਵਾਉਂਦੇ ਹਨ। ਪਹਾੜਾਂ ਤੇ ਬਰਫ਼ ਦਾ ਪਿਘਲਣਾ ਇੱਕ ਕੁਦਰਤੀ ਪਰਿਵਰਤਨ ਹੈ। ਉਸੇ ਤਰ੍ਹਾਂ ਕਿਸੇ ਰੁੱਖ ਤੋਂ ਸੁੱਕੇ ਪੱਤਿਆਂ ਦਾ ਝੜਨਾ ਇੱਕ ਕੁਦਰਤੀ ਪਰਿਵਰਤਨ ਹੈ, ਜਦੋਂ ਕਿ ਆਟੇ ਤੋਂ ਰੋਟੀ ਬਣਾਉਣਾ ਮਨੁੱਖੀ ਪਰਿਵਰਤਨ ਹੈ, ਭਾਵ ਮਨੁੱਖ ਦੁਆਰਾ ਕੀਤਾ ਗਿਆ ਪਰਿਵਰਤਨ ਹੈ। ਆਓ ਵਿਭਿੰਨ ਪ੍ਰਕਾਰ ਦੇ ਪਰਿਵਰਤਨਾਂ ਨੂੰ ਜਾਣੀਏ। Slow changes and fast changes. Slow changes are those which takes more time to happen. For example, growing of tree, a baby becoming adult, etc. Fast changes are those that happen very fast. For example, burning of matchstick, bursting of crackers, etc. ਧੀਮੇ ਅਤੇ ਤੇਜ਼ ਪਰਿਵਰਤਨ। ਕੁਝ ਪਰਿਵਰਤਨਾਂ ਨੂੰ ਹੋਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ, ਜਿਵੇਂ ਕਿ ਰੁੱਖ ਦਾ ਵੱਡਾ ਹੋਣਾ, ਬਚਪਨ ਤੋਂ ਬਾਲਗ ਅਵਸਥਾ ਵਿੱਚ ਜਾਣਾ ਆਦਿ। ਇਹ ਪਰਿਵਰਤਨ ਧੀਮੇ ਪਰਿਵਰਤਨ ਅਖਵਾਉਂਦੇ ਹਨ। ਕੁਝ ਪਰਿਵਰਤਨ ਜੋ ਬਹੁਤ ਤੇਜ਼ੀ ਨਾਲ ਹੋ ਜਾਂਦੇ ਹਨ ਤੇਜ਼ ਪਰਿਵਰਤਨ ਅਖਵਾਉਂਦੇ ਹਨ, ਜਿਵੇਂ ਮਾਚਿਸ ਦੀ ਤੀਲੀਆਂ ਦਾ ਜਲਣਾ, ਪਟਾਖਿਆਂ ਦਾ ਜਲਣਾ ਆਦਿ। Periodic and non-periodic changes. Periodic change, changes that are repeated after regular interval of time are called periodic changes. For example, change of day and night, swinging of pendulum of clock, beating of heart, change of seasons. ਨਿਯਮਤ ਅਤੇ ਅਨਿਯਮਤ ਪਰਿਵਰਤਨ ਉਹ ਪਰਿਵਰਤਨ ਜੋ ਕਿਸੇ ਆਵਰਤ ਸਮੇਂ ਤੋਂ ਬਾਅਦ ਦੁਹਰਾਏ ਜਾਂਦੇ ਹਨ। ਨਿਯਮਤ ਪਰਿਵਰਤਨ ਅਖਵਾਉਂਦੇ ਹਨ ਮੀਨਸ ਜੋ ਬਾਰ-ਬਾਰ ਕਿਸੇ ਖਾਸ ਟਾਈਮ ਇੰਟਰਵਲ ਦੇ ਵਿੱਚ ਦੁਹਰਾਏ ਜਾਂਦੇ ਹਨ। ਉਹਨਾਂ ਨੂੰ ਪੀਰੀਓਡਿਕ ਚੇਂਜਸ ਕਹਿੰਦੇ ਹਨ, ਜਿਵੇਂ ਦਿਨ ਅਤੇ ਰਾਤ ਦਾ ਬਦਲਣਾ, ਘੜੀ ਦੇ ਪੈਂਡੂਲਮ ਦਾ ਝੂਲਣਾ, ਦਿਲ ਦਾ ਧੜਕਣਾ, ਮੌਸਮ ਦਾ ਬਦਲਣਾ ਆਦਿ। ਇਹ ਬਾਰ-ਬਾਰ ਖਾਸ-ਖਾਸ ਸਮੇਂ ਵਿੱਚ ਬਦਲਦੇ ਰਹਿੰਦੇ ਹਨ। Non-periodic changes, changes that are not repeated after regular interval of time are called non-periodic changes. For example, occurrence of earthquakes, occurrence of rain, etc. ਉਹ ਬਦਲਾਅ ਜੋ ਕਿਸੇ ਆਵਰਤ ਸਮੇਂ ਤੋਂ ਬਾਅਦ ਨਹੀਂ ਦੁਹਰਾਏ ਜਾਂਦੇ। ਅਨਿਯਮਿਤ ਪਰਿਵਰਤਨ ਅਖਵਾਉਂਦੇ ਹਨ, ਜਿਵੇਂ ਭੂਚਾਲ ਦਾ ਆਉਣਾ, ਵਰਖਾ ਦਾ ਆਉਣਾ ਆਦਿ। 6.1 Reversible and irreversible changes. Reversible change, when a change in a substance can be reversed by changing the conditions, it is said to be a reversible change. For example, ice changes to water on melting and water can be changed into ice by cooling, is a reversible change. Next, ਉਲਟਾਣਯੋਗ ਅਤੇ ਨਾ ਉਲਟਾਣਯੋਗ ਪਰਿਵਰਤਨ। ਪਹਿਲਾ ਉਲਟਾਣਯੋਗ ਪਰਿਵਰਤਨ ਦੇਖ ਲੈਂਦੇ ਹਾਂ। ਪਰਿਵਰਤਨ ਜਿਸ ਵਿੱਚ ਹਾਲਤਾਂ ਦੇ ਬਦਲਾਵ ਨਾਲ ਪਦਾਰਥ ਨੂੰ ਉਸ ਦੀ ਮੁੜ ਪਹਿਲੀ ਸਥਿਤੀ ਵਿੱਚ ਲਿਆਇਆ ਜਾ ਸਕਦਾ ਹੈ, ਉਲਟਾਣਯੋਗ ਪਰਿਵਰਤਨ ਕਹਿੰਦੇ ਹਨ। ਜਿਵੇਂ ਬਰਫ਼ ਦੇ ਪਿਘਲਣ ਤੇ ਪਾਣੀ ਬਣਨਾ ਅਤੇ ਪਾਣੀ ਦੇ ਜੰਮਣ ਨਾਲ ਮੁੜ ਬਰਫ਼ ਬਣਨਾ ਆਦਿ। Activity 1. To understand reversible change.
Material required: rubber band, balloon. Procedure: take a rubber band, stretch it for a few seconds and release it. Similarly, take a balloon, blow air into it and after some time release the air. ਕਿਰਿਆ ਫਸਟ, ਉਲਟਾਣ ਯੋਗ ਪਰਿਵਰਤਨ ਨੂੰ ਸਮਝਣਾ। ਲੋੜੀਂਦੀ ਸਮੱਗਰੀ ਕੀ ਹੈ? ਰਬੜ ਬੈਂਡ ਜਾਂ ਗੁਬਾਰਾ। ਵਿਧੀ: ਇੱਕ ਰਬੜ ਬੈਂਡ ਲਓ, ਇਸ ਨੂੰ ਕੁਝ ਸੈਕਿੰਡਾਂ ਲਈ ਖਿੱਚੋ ਅਤੇ ਫਿਰ ਛੱਡ ਦਿਓ। ਇਸੇ ਤਰ੍ਹਾਂ ਇੱਕ ਗੁਬਾਰਾ ਲਓ, ਗੁਬਾਰੇ ਨੂੰ ਫੁਲਾਓ ਅਤੇ ਕੁਝ ਦੇਰ ਬਾਅਦ ਇਸ ਵਿੱਚੋਂ ਹਵਾ ਕੱਢ ਦਿਓ। Conclusion: rubber band on stretching changes its length and on releasing it comes back to its original shape. Similarly, on releasing air from balloon, it comes back to its original shape. ਨਿਰੀਖਣ: ਖਿੱਚਣ ਨਾਲ ਰਬੜ ਬੈਂਡ ਦੀ ਲੰਬਾਈ ਵਿੱਚ ਤਬਦੀਲੀ ਆ ਜਾਂਦੀ ਹੈ ਅਤੇ ਛੱਡਣ ਤੇ ਇਹ ਫਿਰ ਆਪਣੀ ਪਹਿਲੀ ਹਾਲਤ ਵਿੱਚ ਆ ਜਾਂਦਾ ਹੈ। ਉਸੇ ਤਰ੍ਹਾਂ ਗੁਬਾਰੇ ਵਿੱਚੋਂ ਹਵਾ ਕੱਢਣ ਨਾਲ ਗੁਬਾਰਾ ਮੁੜ ਪਹਿਲੀ ਸਥਿਤੀ ਵਿੱਚ ਆ ਜਾਂਦਾ ਹੈ। ਸੋ ਸਿੱਟਾ ਕੀ ਨਿਕਲਿਆ? ਰਬੜ ਬੈਂਡ ਨੂੰ ਖਿੱਚਣਾ ਅਤੇ ਗੁਬਾਰੇ ਨੂੰ ਫੁਲਾਉਣਾ ਉਲਟਾਣ ਯੋਗ ਪਰਿਵਰਤਨ ਹੈ। Think and answer. Before preparing roti, your mother makes a ball from dough. Can the ball be reversed into dough? Question second. You make a toy boat from a piece of paper. Can you obtain back the paper in original form? ਸੋਚੋ ਅਤੇ ਉੱਤਰ ਦਿਓ। ਤੁਹਾਡੀ ਮਾਤਾ ਜੀ ਰੋਟੀ ਬਣਾਉਣ ਤੋਂ ਪਹਿਲਾਂ ਗੁੰਨੇ ਹੋਏ ਆਟੇ ਤੋਂ ਪੇੜਾ ਬਣਾਉਂਦੇ ਹਨ। ਕੀ ਪੇੜੇ ਤੋਂ ਮੁੜ ਆਟਾ ਉਲਟਾਇਆ ਜਾ ਸਕਦਾ ਹੈ? ਨੋ। ਕੁਐਸਚਨ ਸੈਕਿੰਡ, ਕਾਗਜ਼ ਦੇ ਟੁਕੜੇ ਤੋਂ ਪੇਪਰ ਬੋਟ, ਕਾਗਜ਼ ਦੀ ਕਿਸ਼ਤੀ ਬਣਾਈ ਜਾਂਦੀ ਹੈ। ਕੀ ਕਾਗਜ਼ ਦੀ ਕਿਸ਼ਤੀ ਤੋਂ ਮੁੜ ਕਾਗਜ਼ ਉਲਟਾਇਆ ਜਾ ਸਕਦਾ ਹੈ? ਯੈਸ। Irreversible change. If a substance after change cannot be brought back to its original state, then the change is said to be an irreversible change. For example, roti once prepared on tawa cannot be changed back to dough again. Next ਹੈ ਨਾ ਉਲਟਾਣ ਯੋਗ ਪਰਿਵਰਤਨ। ਪਰਿਵਰਤਨ ਜਿਸ ਨਾਲ ਪਦਾਰਥ ਨੂੰ ਉਸ ਦੀ ਪਹਿਲੀ ਸਥਿਤੀ ਵਿੱਚ ਨਾ ਲਿਆਇਆ ਜਾ ਸਕੇ, ਨਾ ਉਲਟਾਣ ਯੋਗ ਪਰਿਵਰਤਨ ਅਖਵਾਉਂਦਾ ਹੈ। ਉਦਾਹਰਨ ਵਜੋਂ ਜਦੋਂ ਰੋਟੀ ਤਵੇ ਤੇ ਪੱਕ ਜਾਂਦੀ ਹੈ ਤਾਂ ਉਸ ਨੂੰ ਮੁੜ ਆਟੇ ਵਿੱਚ ਨਹੀਂ ਬਦਲਿਆ ਜਾ ਸਕਦਾ। ਐਕਟੀਵਿਟੀ ਸੈਕਿੰਡ, ਟੂ ਅੰਡਰਸਟੈਂਡ irreversible change, material required: a sheet of paper, candle, matchstick, pencil and sharpener. ਆਓ ਕਿਰਿਆ ਦੀ ਸਹਾਇਤਾ ਨਾਲ ਸਮਝੀਏ। ਸੋ ਕਿਰਿਆ ਸੈਕਿੰਡ ਕੀ ਹੈ? ਨਾ ਉਲਟਾਣ ਯੋਗ ਪਰਿਵਰਤਨ ਨੂੰ ਸਮਝਣਾ। ਲੋੜੀਂਦੀ ਸਮੱਗਰੀ: ਕਾਗਜ਼ ਦੀ ਸ਼ੀਟ, ਮੋਮਬੱਤੀ, ਮਾਚਿਸ, ਪੈਨਸਲ ਅਤੇ ਸ਼ਾਰਪਨਰ। ਪ੍ਰੋਸੀਜਰ: take a candle, lit it with the help of matchstick. Take a sheet of paper and burn it with the help of burning candle. Second, take a pencil and sharpen it. Sharp it repeatedly. ਵਿਧੀ: ਇੱਕ ਮੋਮਬੱਤੀ ਲਵੋ, ਉਸ ਨੂੰ ਮਾਚਿਸ ਦੀ ਸਹਾਇਤਾ ਨਾਲ ਜਲਾਓ। ਕਾਗਜ਼ ਦੀ ਇੱਕ ਸ਼ੀਟ ਨੂੰ ਮੋਮਬੱਤੀ ਦੀ ਸਹਾਇਤਾ ਨਾਲ ਜਲਾਓ। ਸੈਕਿੰਡ ਕੀ ਹੈ? ਇੱਕ ਪੈਨਸਲ ਅਤੇ ਸ਼ਾਰਪਨਰ ਲੈ ਕੇ ਪੈਨਸਲ ਨੂੰ ਬਾਰ-ਬਾਰ ਤਿੱਖਾ ਕਰੋ। Conclusion: paper after burning cannot be obtained back, so it is irreversible change. On using sharpener, the length of pencil decreases and cannot be obtained back. ਸਿੱਟਾ ਕੀ ਨਿਕਲੇਗਾ? ਕਾਗਜ਼ ਨੂੰ ਜਲਾਉਣ ਤੋਂ ਬਾਅਦ ਮੁੜ ਪਹਿਲੀ ਹਾਲਤ ਵਿੱਚ ਨਹੀਂ ਲਿਆਇਆ ਜਾ ਸਕਦਾ, ਇਸ ਲਈ ਇਹ ਨਾ ਉਲਟਾਣ ਯੋਗ ਪਰਿਵਰਤਨ ਹੈ। ਸ਼ਾਰਪਨਰ ਦੀ ਵਾਰ-ਵਾਰ ਵਰਤੋਂ ਕਰਕੇ ਪੈਨਸਲ ਦੀ ਲੰਬਾਈ ਘਟ ਜਾਂਦੀ ਹੈ। ਪੈਨਸਲ ਨੂੰ ਉਸ ਦੀ ਪਹਿਲੀ ਲੰਬਾਈ ਵਿੱਚ ਨਹੀਂ ਲਿਆਇਆ ਜਾ ਸਕਦਾ, ਇਸ ਲਈ ਇਹ ਨਾ ਉਲਟਾਣ ਯੋਗ ਪਰਿਵਰਤਨ ਹੈ। Some common changes are given in table 6.1. Which of these changes are reversible or irreversible? Tick in the appropriate reversible or irreversible column in table 6.1. ਉੱਪਰ ਦਿੱਤੀ ਸਾਰਣੀ 6.1 ਵਿੱਚ ਕੁਝ ਸਧਾਰਨ ਪਰਿਵਰਤਨ ਦਿੱਤੇ ਗਏ ਹਨ। ਇਹਨਾਂ ਵਿੱਚੋਂ ਕਿਹੜੇ ਉਲਟਾਣਯੋਗ ਪਰਿਵਰਤਨ ਹਨ ਅਤੇ ਕਿਹੜੇ ਨਾ ਉਲਟਾਣਯੋਗ? ਸਾਰਣੀ ਵਿੱਚ ਭਰੋ। ਸੋ ਇਸ ਟੇਬਲ ਨੂੰ ਅਸੀਂ ਇਸ ਤਰ੍ਹਾਂ ਭਰ ਸਕਦੇ ਹਾਂ। Think and answer. Observe the height of students of class 5th and of class 8th. Is the change in height a reversible or irreversible change? Irreversible. Is burning of candle reversible or irreversible change? Irreversible. Physical and chemical changes. Physical change. Physical change is a temporary change in which no new substance is formed
and chemical composition of the original substance remains the same. During this change, physical properties like color, shape, size, state, etc. may change. Therefore, we can say that physical change is a reversible change. Next है physical means ਭੌਤਿਕ, chemical means ਰਸਾਇਣਕ, ਭੌਤਿਕ ਅਤੇ ਰਸਾਇਣਕ ਪਰਿਵਰਤਨ। ਭੌਤਿਕ ਪਰਿਵਰਤਨ ਇਹ ਪਰਿਵਰਤਨ ਜੋ ਅਸਥਾਈ ਮੀਨਸ ਟੈਂਪਰੇਰੀ ਹੋਵੇ, ਜਿਸ ਕਾਰਨ ਕੋਈ ਨਵਾਂ ਪਦਾਰਥ ਨਾ ਬਣੇ ਅਤੇ ਮੂਲ ਪਦਾਰਥਾਂ ਦੀ ਰਸਾਇਣਕ ਬਣਤਰ ਇੱਕੋ ਜਿਹੀ ਰਹੇ ਤਾਂ ਉਸ ਨੂੰ ਭੌਤਿਕ ਪਰਿਵਰਤਨ ਆਖਦੇ ਹਨ। ਇਹ ਪਰਿਵਰਤਨ ਪਦਾਰਥ ਦੇ ਭੌਤਿਕ ਗੁਣਾਂ ਜਿਵੇਂ ਰੰਗ, ਰੂਪ, ਆਕਾਰ, ਸਥਿਤੀ ਆਦਿ ਵਿੱਚ ਪਾਏ ਜਾਂਦੇ ਹਨ। ਐਕਟੀਵਿਟੀ 3rd ਟੂ ਅੰਡਰਸਟੈਂਡ ਫਿਜ਼ੀਕਲ ਚੇਂਜ। ਮਟੀਰੀਅਲ ਰਿਕੁਆਇਰਡ ਕਲਰਡ ਕਲੇ। ਸੋ ਇਸ ਵਾਸਤੇ ਅਸੀਂ ਕਿਰਿਆ ਤੀਸਰੀ ਕਰਾਂਗੇ, ਭੌਤਿਕ ਪਰਿਵਰਤਨ ਦਾ ਅਧਿਐਨ। ਲੋੜੀਂਦੀ ਸਮੱਗਰੀ ਕੀ ਹੈ? ਰੰਗਦਾਰ ਮਿੱਟੀ, ਤਾਂਬੇ ਦੀ ਪੱਤਰੀ। ਪ੍ਰੋਸੀਜਰ: Take some colored clay and make any shape like toys, birds, etc. Similarly, take an aluminum foil and form a ball out of it. ਵਿਧੀ: ਕੁਝ ਰੰਗਦਾਰ ਮਿੱਟੀ ਲਵੋ, ਉਸ ਨੂੰ ਕਿਸੇ ਵੀ ਆਕਾਰ ਵਿੱਚ ਢਾਲੋ ਜਿਵੇਂ ਖਿਡੌਣੇ ਦੇ ਰੂਪ ਵਿੱਚ। ਇਸੇ ਤਰ੍ਹਾਂ ਐਲੂਮੀਨੀਅਮ ਫੋਇਲ ਲਓ ਅਤੇ ਉਸ ਦੀ ਗੇਂਦ ਬਣਾਓ। ਕਨਕਲੂਜਨ: ਚੇਂਜ ਇਨ ਸ਼ੇਪ ਆਫ clay and forming ball of aluminum foil are physical changes. ਸਿੱਟਾ ਕੀ ਨਿਕਲਿਆ? ਮਿੱਟੀ ਦੇ ਆਕਾਰ ਵਿੱਚ ਪਰਿਵਰਤਨ ਅਤੇ ਐਲੂਮੀਨੀਅਮ ਫੋਇਲ ਦਾ ਗੇਂਦ ਵਿੱਚ ਬਦਲਣਾ ਭੌਤਿਕ ਪਰਿਵਰਤਨ ਹਨ। Think and answer. Which type of change is involved in tearing of paper? Physical change. Which type of change is involved in melting of ice to water? Physical change. ਸੋਚੋ ਅਤੇ ਉੱਤਰ ਦਿਓ। ਕਾਗਜ਼ ਦੇ ਫਾੜਨ ਨੂੰ ਕਿਸ ਤਰ੍ਹਾਂ ਦਾ ਪਰਿਵਰਤਨ ਕਿਹਾ ਜਾ ਸਕਦਾ ਹੈ? ਭੌਤਿਕ ਪਰਿਵਰਤਨ। ਬਰਫ਼ ਤੋਂ ਪਾਣੀ ਦਾ ਬਣਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਇਹ ਵੀ ਭੌਤਿਕ ਪਰਿਵਰਤਨ ਹੈ, means physical change. Chemical changes. A chemical change is a permanent change in which new substances are formed whose physical and chemical properties are completely different from those of the original substance. Therefore, chemical change is a irreversible change. Next है रसायनक परिवर्तन, chemical changes. ਰਸਾਇਣਕ ਪਰਿਵਰਤਨ ਇੱਕ ਸਥਾਈ ਪਰਿਵਰਤਨ ਹੈ, ਪਰਮਾਨੈਂਟ ਪਰਿਵਰਤਨ ਹੈ ਜਿਸ ਵਿੱਚ ਨਵਾਂ ਪਦਾਰਥ ਬਣਦਾ ਹੈ। ਇਸ ਪਰਿਵਰਤਨ ਦੌਰਾਨ ਕਿਸੇ ਪਦਾਰਥ ਦੇ ਭੌਤਿਕ ਅਤੇ ਰਸਾਇਣਕ ਗੁਣ ਉਸ ਦੇ ਮੂਲ ਪਦਾਰਥ ਦੇ ਭੌਤਿਕ ਅਤੇ ਰਸਾਇਣਕ ਗੁਣਾਂ ਤੋਂ ਬਿਲਕੁਲ ਅਲੱਗ ਹੁੰਦੇ ਹਨ। ਐਕਟੀਵਿਟੀ 4th ਟੂ ਸਟੱਡੀ ਕੈਮੀਕਲ ਚੇਂਜ। ਮਟੀਰੀਅਲ ਰਿਕੁਆਇਰਡ ਇਨਸੈਂਸ ਸਟਿਕ, ਮੈਚ ਬਾਕਸ। ਆਓ ਕਿਰਿਆ ਚੌਥੀ ਕਰੀਏ, ਰਸਾਇਣਕ ਪਰਿਵਰਤਨ ਦਾ ਅਧਿਐਨ। ਲੋੜੀਂਦੀ ਸਮੱਗਰੀ ਕੀ ਹੈ? ਅਗਰਬੱਤੀ, ਮਾਚਿਸ ਦੀ ਡੱਬੀ। ਪ੍ਰੋਸੀਜਰ: ਟੇਕ ਐਨ ਇਨਸੈਂਸ ਸਟਿਕ, ਲਿਟ ਇਟ ਵਿਦ ਮੈਚ ਸਟਿਕ। ਵਿਧੀ: ਇੱਕ ਅਗਰਬੱਤੀ ਲਵੋ ਅਤੇ ਉਸ ਨੂੰ ਮਾਚਿਸ ਦੀ ਸਹਾਇਤਾ ਨਾਲ ਜਲਾਓ। ਕਨਕਲੂਜਨ: The incense stick gives pleasant smell and get reduced to ashes. This change is a chemical change. ਸਿੱਟਾ ਕੀ ਨਿਕਲੇਗਾ? ਅਗਰਬੱਤੀ ਜਲਣ ਉਪਰੰਤ ਖੁਸ਼ਬੂ ਦਿੰਦੀ ਹੈ ਅਤੇ ਜਲਣ ਤੋਂ ਬਾਅਦ ਰਾਖ ਵਿੱਚ ਬਦਲ ਜਾਂਦੀ ਹੈ। ਇਹ ਇੱਕ ਰਸਾਇਣਕ ਪਰਿਵਰਤਨ ਹੈ। ਐਕਟੀਵਿਟੀ 5th to demonstrate chemical change. Material required: iron nails, beaker, water. ਕਿਰਿਆ ਪੰਜਵੀਂ ਵੀ ਕਰ ਲੈਂਦੇ ਹਾਂ, ਰਸਾਇਣਕ ਪਰਿਵਰਤਨ ਦਾ ਅਧਿਐਨ। ਲੋੜੀਂਦੀ ਸਮੱਗਰੀ ਲੋਹੇ ਦੇ ਕਿੱਲ, ਮੇਖਾਂ, ਪਾਣੀ, beaker. Procedure: take a beaker, fill it with water, put some iron nails in it, keep them for few days. ਵਿਧੀ ਕੀ ਹੈ? ਇੱਕ ਬੀਕਰ ਲਵੋ, ਉਸ ਨੂੰ ਪਾਣੀ ਨਾਲ ਭਰੋ, ਉਸ ਵਿੱਚ ਕੁਝ ਲੋਹੇ ਦੀਆਂ ਮੇਖਾਂ ਪਾਓ, ਇਸ ਨੂੰ ਕੁਝ ਦਿਨ ਪਿਆ ਰਹਿਣ ਦਿਓ। Conclusion: The iron nails get coated with some rusty material. This change is a chemical change. ਸੋ ਸਿੱਟਾ ਕੀ ਨਿਕਲੇਗਾ ਕਿ ਲੋਹੇ ਦੀਆਂ ਮੇਖਾਂ ਦਾ ਜੰਗ ਨਾਲ ਢੱਕ ਜਾਣਾ ਇੱਕ ਰਸਾਇਣਕ ਪਰਿਵਰਤਨ ਹੈ। ਸੋ ਜਦੋਂ ਤੁਸੀਂ ਲੋਹੇ ਦੀ ਕਿਸੇ ਚੀਜ਼ ਨੂੰ ਪਾਣੀ 'ਚ ਰੱਖੋਗੇ ਤਾਂ ਉੱਤੇ ਜੰਗ ਲੱਗ ਜਾਂਦਾ ਹੈ। ਇਹ ਇੱਕ ਰਸਾਇਣਕ ਪਰਿਵਰਤਨ ਹੈ। Think and answer. What type of change is observed in formation of paneer from milk? Name the change involved in formation of wax from burning of candles. ਸੋਚੋ ਅਤੇ ਉੱਤਰ ਦਿਓ। ਦੁੱਧ ਤੋਂ ਪਨੀਰ ਤਿਆਰ ਕਰਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? Chemical changes. ਇੱਕ ਜਲਦੀ ਹੋਈ ਮੋਮਬੱਤੀ ਤੋਂ ਮੋਮ ਦਾ ਬਣਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? Chemical changes. Expansion and contraction. Changes can be brought about by heating or cooling certain substances.
Metals like iron, gold, and silver soften on heating and can be molded into different shapes and sizes. Thus, on heating, metals expand and on cooling they come back to their original sizes. Next है expansion यानी फैलना, contraction यानी सुंगड़ना। ਕਈ ਵਾਰੀ ਪਦਾਰਥਾਂ ਨੂੰ ਗਰਮ ਕਰਨ ਜਾਂ ਠੰਡਾ ਕਰਨ ਤੇ ਵੀ ਪਰਿਵਰਤਨ ਹੁੰਦੇ ਹਨ। ਲੋਹਾ, ਸੋਨਾ ਅਤੇ ਚਾਂਦੀ ਆਦਿ ਵਰਗੀਆਂ ਧਾਤਾਂ ਗਰਮ ਹੋਣ ਤੇ ਨਰਮ ਹੋ ਜਾਂਦੀਆਂ ਹਨ ਅਤੇ ਇਹਨਾਂ ਨੂੰ ਅਲੱਗ-ਅਲੱਗ ਬਣਤਰ ਅਤੇ ਆਕਾਰ ਵਿੱਚ ਢਾਲਿਆ ਜਾ ਸਕਦਾ ਹੈ। ਧਾਤਾਂ ਗਰਮ ਕਰਨ ਤੇ ਫੈਲਦੀਆਂ ਹਨ ਅਤੇ ਠੰਡਾ ਕਰਨ ਤੇ ਮੁੜ ਪਹਿਲੀ ਸਥਿਤੀ ਵਿੱਚ ਸੁੰਗੜ ਜਾਂਦੀਆਂ ਹਨ। Expansion is the increase in the dimension of a body when subjected to high temperature and high pressure. For example, blowing of balloon, stretching of spring. When expansion is due to increase in temperature, it is called as thermal expansion. ਪਸਾਰ, ਫੈਲਾਅ। ਕਿਸੇ ਪਦਾਰਥ ਦੇ ਆਕਾਰ ਵਿੱਚ ਜ਼ਿਆਦਾ ਤਾਪਮਾਨ ਅਤੇ ਜ਼ਿਆਦਾ ਦਬਾਅ ਦੇ ਕਾਰਨ ਆਏ ਵਾਧੇ ਨੂੰ ਪਸਾਰ, ਫੈਲਾਅ ਕਹਿੰਦੇ ਹਨ। ਉਦਾਹਰਨ ਵਜੋਂ ਗੁਬਾਰੇ ਨੂੰ ਫੈਲਾਉਣਾ, ਸਪਰਿੰਗ ਨੂੰ ਖਿੱਚਣਾ। ਤਾਪਮਾਨ ਵਧਾਉਣ ਤੇ ਪਦਾਰਥ ਦੇ ਆਕਾਰ ਵਿੱਚ ਆਏ ਵਾਧੇ ਨੂੰ ਤਾਪ ਪਸਾਰ ਮੀਨ ਥਰਮਲ ਐਕਸਪੈਂਸ਼ਨ ਕਹਿੰਦੇ ਹਨ। Contraction is the opposite of expansion, that is decrease in dimension of the body due to low temperature and high pressure. ਸੁੰਗੜਨਾ, contraction, ਸੁੰਗੜਨਾ ਇਹ ਫੈਲਾਅ ਤੋਂ ਉਲਟ ਹੈ। ਤਾਪਮਾਨ ਘਟਾਉਣ ਅਤੇ ਦਬਾਅ ਵਧਾਉਣ ਨਾਲ ਕਿਸੇ ਵਸਤੂ ਦੇ ਆਕਾਰ ਵਿੱਚ ਹੋਈ ਕਮੀ ਸੁੰਗੜਨਾ ਅਖਵਾਉਂਦੀ ਹੈ। Activity 6 to study expansion and contraction. Materials required: burner, matchbox, stand, ball and ring apparatus. ਕਿਰਿਆ 6ਵੀਂ ਦੇਖਦੇ ਹਾਂ ਕਿ ਧਾਤਾਂ ਦੇ ਪਸਾਰ ਅਤੇ ਸੁੰਗੜਨ ਦਾ ਅਧਿਐਨ ਕਰਨਾ। ਲੋੜੀਂਦੀ ਸਮੱਗਰੀ: ਬਰਨਰ, ਮਾਚਿਸ, ਸਟੈਂਡ, ਗੇਂਦ ਅਤੇ ਰਿੰਗ ਯੰਤਰ। Procedure: take a ring and ball apparatus. The ball should easily comes out of the ring. Take a burner, lit it with mastic and heat the ball. Try to pass the ball through the ring. Leave the ball aside until it cools down. Now try passing the ball through the ring. ਵਿਧੀ ਕੀ ਹੈ? ਇੱਕ ਰਿੰਗ ਅਤੇ ਬਾਲ ਯੰਤਰ ਲਵੋ। ਯਕੀਨੀ ਬਣਾਓ ਕਿ ਬਾਲ ਆਸਾਨੀ ਨਾਲ ਰਿੰਗ ਵਿੱਚੋਂ ਨਿਕਲ ਜਾਂਦੀ ਹੈ। ਹੁਣ ਇੱਕ ਬਰਨਰ ਲਵੋ ਅਤੇ ਉਸ ਨੂੰ ਮਾਚਿਸ ਨਾਲ ਚਲਾਓ। ਬਾਲ ਨੂੰ ਗਰਮ ਕਰੋ। ਗਰਮ ਬਾਲ ਨੂੰ ਰਿੰਗ ਵਿੱਚੋਂ ਲੰਘਾਉਣ ਦੀ ਕੋਸ਼ਿਸ਼ ਕਰੋ। ਹੁਣ ਬਾਲ ਨੂੰ ਇੱਕ ਪਾਸੇ ਰੱਖ ਕੇ ਠੰਡੀ ਹੋਣ ਦਿਓ ਅਤੇ ਕੁਝ ਦੇਰ ਬਾਅਦ ਫਿਰ ਬਾਲ ਨੂੰ ਰਿੰਗ ਵਿੱਚ ਲੰਘਾਉਣ ਦੀ ਕੋਸ਼ਿਸ਼ ਕਰੋ। Conclusion: You will observe that upon heating the ball expands and does not pass through the ring, while on cooling it contracts and can again easily pass through the ring. ਸਿੱਟਾ ਕੀ ਨਿਕਲੇਗਾ ਕਿ ਗਰਮ ਕਰਨ ਨਾਲ ਬਾਲ ਦੇ ਆਕਾਰ ਵਿੱਚ ਵਾਧੇ ਕਾਰਨ ਉਹ ਰਿੰਗ ਵਿੱਚੋਂ ਨਹੀਂ ਨਿਕਲ ਸਕੀ, ਜਦੋਂ ਕਿ ਠੰਡਾ ਹੋਣ ਤੇ ਬਾਲ ਸੁੰਗੜਨ ਕਾਰਨ ਰਿੰਗ ਵਿੱਚੋਂ ਆਸਾਨੀ ਨਾਲ ਨਿਕਲ ਜਾਂਦੀ ਹੈ। Think and answer. Question 1. Have you seen Bunsen burner in the shop of goldsmith? What is its purpose there? ਸੋਚੋ ਅਤੇ ਉੱਤਰ ਦਿਓ। ਕੀ ਤੁਸੀਂ ਕਦੇ ਸੁਨਿਆਰੇ ਦੀ ਦੁਕਾਨ ਤੇ ਬੰਸਨ ਬਰਨਰ ਵੇਖਿਆ ਹੈ? ਇਸ ਦਾ ਕੀ ਉਪਯੋਗ ਹੈ? It is useful for expansion and contraction of metals. Question 2. When you put clinical thermometer in your mouth, why do mercury in the thermometer rises and why it falls down when you take it out? Noted that mercury is a metal which is liquid at room temperature. ਪ੍ਰਸ਼ਨ ਦੂਸਰਾ, ਜਦੋਂ ਤੁਸੀਂ ਡਾਕਟਰੀ ਥਰਮਾਮੀਟਰ ਨੂੰ ਮੂੰਹ ਵਿੱਚ ਰੱਖਦੇ ਹੋ ਤਾਂ ਥਰਮਾਮੀਟਰ ਦੀ ਨਲੀ ਵਿੱਚ ਮਰਕਰੀ ਉੱਪਰ ਕਿਉਂ ਚੜ ਜਾਂਦਾ ਹੈ? ਮੂੰਹ ਵਿੱਚ ਥਰਮਾਮੀਟਰ ਬਾਹਰ ਕੱਢ ਕੇ ਛਿੜਕਣ ਤੇ ਮਰਕਰੀ ਨਲੀ ਵਿੱਚੋਂ ਕਿਉਂ ਹੇਠਾਂ ਡਿੱਗ ਜਾਂਦਾ ਹੈ? Because of thermal expansion and contraction. Other example: tools used in agriculture such as plow, leveler, spade, etc. made on the basis of expansion and contraction of metal. The iron blades of these tools have a ring into which the wooden handle is fixed. Normally, the ring is slightly smaller in diameter than the wooden handle. While fixing the handle, the ring is heated, which slightly increases its size due to expansion. Now, the wooden handle can be fixed easily in the ring. On cooling, the ring attains its normal size due to contraction. Thus, the wooden handle fixes tightly. ਹੋਰ ਉਦਾਹਰਨਾਂ: ਖੇਤੀਬਾੜੀ ਵਿੱਚ ਵਰਤੇ ਜਾਂਦੇ ਸੰਦ ਜਿਵੇਂ ਹਲ, ਸੁਹਾਗਾ,
ਲੈਵਲਰ, ਕੁਲਹਾੜੀ ਆਦਿ ਧਾਤਾਂ ਦੇ ਪਸਾਰ ਅਤੇ ਸੁੰਗੜਨ ਦੇ ਆਧਾਰ ਤੇ ਬਣਾਏ ਜਾਂਦੇ ਹਨ। ਇਹਨਾਂ ਸੰਦਾਂ ਵਿੱਚ ਲੋਹੇ ਦੇ ਫਾਲੇ ਆਇਰਨ ਬਲੇਡ ਵਿੱਚ ਇੱਕ ਵੱਡਾ ਛੇਕ ਹੁੰਦਾ ਹੈ ਜਿਸ ਵਿੱਚ ਲੱਕੜ ਦੇ ਦਸਤੇ ਨੂੰ ਫਸਾ ਦਿੱਤਾ ਜਾਂਦਾ ਹੈ। ਆਮ ਤੌਰ ਤੇ ਇਸ ਛੇਕ ਦਾ ਆਕਾਰ ਲੱਕੜ ਦੇ ਦਸਤੇ ਦੇ ਘੇਰੇ ਤੋਂ ਥੋੜਾ ਛੋਟਾ ਹੁੰਦਾ ਹੈ। ਦਸਤੇ ਨੂੰ ਛੇਕ ਵਿੱਚ ਫਸਾਉਣ ਤੋਂ ਪਹਿਲਾਂ ਦਸਤੇ ਦੇ ਛੇਕ ਨੂੰ ਗਰਮ ਕੀਤਾ ਜਾਂਦਾ ਹੈ ਜਿਸ ਨਾਲ ਇਸ ਦਾ ਆਕਾਰ ਫੈਲ ਜਾਂਦਾ ਹੈ। ਹੁਣ ਦਸਤਾ ਆਸਾਨੀ ਨਾਲ ਇਸ ਵਿੱਚ ਫਿੱਟ ਹੋ ਜਾਂਦਾ ਹੈ। ਜਦੋਂ ਛੇਕ ਠੰਡਾ ਹੁੰਦਾ ਹੈ ਤਾਂ ਇਹ ਸੁੰਗੜ ਜਾਂਦਾ ਹੈ। ਇਸ ਨਾਲ ਇਹ ਦਸਤੇ ਤੇ ਕੱਸਿਆ ਜਾਂਦਾ ਹੈ। ਸੈਕਿੰਡ, fixing of metal rim on a wooden wheel of a cart. The metal rim used is slightly smaller in diameter than the wheels. On heating, the rim expands and can easily lie on the wheels. When the rim cools, it contracts and fits tightly onto the wheel. दूसरी एग्जाम्पल है बैल गड्डी ਦੇ ਲੱਕੜ ਦੇ ਪਹੀਏ ਤੇ ਲੋਹੇ ਦਾ ਰਿਮ ਚੜਾਉਣਾ। ਧਾਤ ਦੇ ਰਿਮ ਨੂੰ ਲੱਕੜ ਦੇ ਪਹੀਏ ਦੇ ਘੇਰੇ ਤੋਂ ਥੋੜਾ ਜਿਹਾ ਛੋਟਾ ਬਣਾਇਆ ਜਾਂਦਾ ਹੈ। ਗਰਮ ਕਰਨ ਤੇ ਰਿਮ ਫੈਲ ਜਾਂਦਾ ਹੈ ਅਤੇ ਪਹੀਏ ਤੇ ਚੜ ਜਾਂਦਾ ਹੈ। ਪਹੀਏ ਦੇ ਕਿਨਾਰੇ ਤੇ ਠੰਡਾ ਪਾਣੀ ਪਾਉਣ ਤੇ ਰਿਮ ਠੰਡਾ ਹੋ ਕੇ ਸੁੰਗੜ ਜਾਂਦਾ ਹੈ ਅਤੇ ਪਹੀਏ ਉੱਪਰ ਕੱਸਿਆ ਜਾਂਦਾ ਹੈ। Summary: Change refers to a difference which occurs in color, shape, size or position of things around us. ਓਕੇ, ਸੋ ਇਹ ਸੀ ਸਾਡਾ ਲੈਸਨ। ਇਹਦੇ ਵਿੱਚ ਯਾਦ ਰੱਖਣ ਯੋਗ ਗੱਲਾਂ ਕੀ ਹਨ? ਸਾਡੇ ਆਲੇ ਦੁਆਲੇ ਦੇ ਪਦਾਰਥਾਂ ਦੇ ਰੰਗ, ਰੂਪ, ਆਕਾਰ ਜਾਂ ਸਥਿਤੀ ਵਿੱਚ ਆਏ ਬਦਲਾਵ ਨੂੰ ਪਰਿਵਰਤਨ ਕਹਿੰਦੇ ਹਨ। ਸੈਕਿੰਡ, some changes are slow while some are fast. ਕੁਝ ਪਰਿਵਰਤਨ ਤੇਜ਼ ਅਤੇ ਕੁਝ ਹੌਲੀ ਹੁੰਦੇ ਹਨ। ਥਰਡ, some changes can be reversed and some cannot be reversed. ਕੁਝ ਪਰਿਵਰਤਨਾਂ ਨੂੰ ਉਲਟਾਇਆ ਜਾ ਸਕਦਾ ਹੈ ਅਤੇ ਕੁਝ ਪਰਿਵਰਤਨਾਂ ਨੂੰ ਨਹੀਂ ਉਲਟਾਇਆ ਜਾ ਸਕਦਾ। Fourth, a change in which we get back the initial substance by reversing the action is called a reversible change. ਉਹ ਪਰਿਵਰਤਨ ਜਿਸ ਵਿੱਚ ਪਦਾਰਥ ਮੁੜ ਪਹਿਲੀ ਸਥਿਤੀ ਵਿੱਚ ਆ ਜਾਵੇ ਉਲਟਾਉਣ ਯੋਗ ਪਰਿਵਰਤਨ ਕਹਾਉਂਦਾ ਹੈ। Fifth, a change in which we cannot get back the initial substance by reversing the action is called irreversible change. ਉਹ ਪਰਿਵਰਤਨ ਜਿਸ ਵਿੱਚ ਪਦਾਰਥ ਮੁੜ ਪਹਿਲੀ ਸਥਿਤੀ ਵਿੱਚ ਨਹੀਂ ਆਉਂਦਾ ਨਾ ਉਲਟਾਉਣ ਯੋਗ ਪਰਿਵਰਤਨ ਕਹਾਉਂਦੇ ਹਨ। Physical change is a change in which no new substance is formed. ਭੌਤਿਕ ਪਰਿਵਰਤਨ ਵਿੱਚ ਕੋਈ ਨਵਾਂ ਪਦਾਰਥ ਨਹੀਂ ਬਣਦਾ। ਰਸਾਇਣਕ ਪਰਿਵਰਤਨ ਵਿੱਚ ਨਵਾਂ ਪਦਾਰਥ ਬਣਦਾ ਹੈ। 8th, expansion is the increase in the dimension of a body on increasing the temperature. Contraction is the opposite of expansion. It means decrease in the dimension of a body on decreasing the temperature. ਤਾਪਮਾਨ ਵਧਾਉਣ ਨਾਲ ਕਿਸੇ ਵਸਤੂ ਦੇ ਆਕਾਰ ਵਿੱਚ ਵਾਧਾ ਪਸਾਰ ਕਹਾਂਦਾ ਹੈ। ਪਸਾਰ ਦਾ ਉਲਟ ਸੁੰਗੜਨਾ ਹੈ। ਸੁੰਗੜਨ ਨਾਲ ਵਸਤੂ ਦੇ ਆਕਾਰ ਵਿੱਚ ਕਮੀ ਆ ਜਾਂਦੀ ਹੈ। ਓਕੇ ਜੀ, ਸੋ ਇਹ ਸੀ ਸਾਡਾ ਲੈਸਨ ਜਿਹਦੇ ਵਿੱਚ ਅਸੀਂ ਕਈ ਨਵੀਆਂ ਗੱਲਾਂ ਸਿੱਖੀਆਂ। ਸਾਨੂੰ ਪਤਾ ਚੱਲਿਆ ਕਿ ਧੁੱਪ ਵਿੱਚ ਵੀ ਕਈ ਵਾਰ ਅਸੀਂ ਕਈ ਚੀਜ਼ਾਂ ਰੱਖਦੇ ਹਾਂ ਤੇ ਉਹ ਕੱਸੀਆਂ ਜਾਂਦੀਆਂ ਹਨ, ਉਹਦਾ ਆਕਾਰ ਵੱਧ ਜਾਂਦਾ ਹੈ। ਜਿਸ ਤਰ੍ਹਾਂ ਤੁਹਾਡੇ ਘਰ ਦੇ ਦਰਵਾਜ਼ੇ ਗਰਮੀਆਂ ਵਿੱਚ ਫਸਣ ਲੱਗ ਜਾਂਦੇ ਹਨ ਕਿਉਂਕਿ ਉਹਨਾਂ ਦਾ ਆਕਾਰ ਵੱਧ ਜਾਂਦਾ ਹੈ। ਸੋ ਇਸ ਤਰ੍ਹਾਂ ਦੀ ਕਈ ਐਗਜ਼ਾਮਪਲਸ ਅਸੀਂ ਆਪਣੀ ਡੇਲੀ ਲਾਈਫ 'ਚ ਹੁਣ ਤੋਂ ਨੋਟਿਸ ਕਰਨੀਆਂ ਸ਼ੁਰੂ ਕਰਾਂਗੇ। ਸੋ ਥੈਂਕ ਯੂ ਵੈਰੀ ਮੱਚ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।